एक घट 84 लख जूंदा ने प्यारे, एक घट 84 लख जूंदा ने जिहड़ियां प्यारियो मनुख तो हेठां कम कर दियां, जिहड़ियां मनुख तो हेठां। वैसे 84 लख ने मनुखा जून कढ दी विचों ते एक घट जांदी, सारियां जूंदा जिहड़ियां ने मनुख तो हेठां ने। पर पातशाह जी ने समझाया, तेरी बंदिया उत्तम जून आ, 84 दे विचों ये जून उत्तम आ। तो गुरु जी ने इथों तक कह दिता, महाराज कहिंदे ये जिहड़े जून आ ना मनुखा जून, इहनू देवी देवते भी लोचदे आ। क्यों लोचदे आ? कि वह चाहते ने असीं भी इस मनुखा देह नू धारण करके दुनिया विच जा के सिमरन करिए। क्योंकि प्यारियो वेले बह के ते भगती कीती जा सकती है, किसी दे घरों मंग के खा लिया, कुछ कमाई ना कीती मंगिया खा लिया ते भगती कर ली। पर आ जिहड़ा काम कि सारा दिन प्यारियो दिहाड़ी दप्पा करना, अपने किरत विरत करनी, परिवार दे विच आउणा, परिवार नू पालना, उन्हां दा ख्याल रखना, अपनी जिम्मेवारी नू सामदिया होया फिर शाम नू वाहिगुरु दे चरणां नाल जुड़ना, इहदे नाल दी महाराज सच्चे पातशाह कहिंदे रीस कोई नहीं। क्यों आख्या? कि गृहस्थ जीवन जिहड़ा प्रधान आ, गृहस्थी जीवन जिहड़ा है, अपने माता पिता, अपने घरवाली, परिवार, बच्चों के नाल रह के प्रभु नू सिमरना, महाराज कहिंदे सब तो उत्तम ये जीवन है। एक सन्यासी जीवन भी है, सन्यास लै लेंदे ने परिवार तो संसार तो, जंगलों के रहना, उत्थों कंध मूल चुन चुन के खाना, तो भगती करते रहना। महाराज कहिंदे वह भी तेतों थले, भावें उन्हें परिवार छड़ दिता, परिवार को छड़ना औखा है, पर गुरु जी कहिंदे तेरी बराबरी नहीं गृहस्थी जीवन वाले, तेरी बराबरी नहीं वो कर सकते, पर हाँ तू माया तो निर्लेप रह के, परिवार तो निर्लेप रह के रहना, परिवार विच ही है पर इन्हां तो निर्लेप रहना, तेनू मोह ना लैन। किवें सतगुरु किवें रहिए? कोई उदाहरण दिओ, समझ नहीं आई कि परिवार च रहिंदिआं परिवार तो निर्लेप किवें रहना। सुखमनी साहब का तुसीं पाठ करदे सुणदे हो ते महाराज कहिंदे सब कै मद अलिपतो रहै, सारिआं दे विच रहिंदिआं, मद का अर्थ हुंदा विचकार, कहिंदे रब परमात्मा प्रभु जिहड़ा सारिआं दे विच रहिंदिआं होइआं वी अलिपतो रहै, उहनूं लेप नहीं लगदा। जिवें प्यारिओ सूरज दी किरण जिहड़ी है गंदगी ते रूड़ी दे उपर पई, उहदी किरण रूड़ी दे उपर पई ते आपां उत्थों लंघे ते रूड़ी दे सामणे लंघे ते उही किरण जिहड़ी उत्थे पैंदी सी एकदम साडे मूँह ते पै गई। आपां कदे नहीं कहिंदे कि रूड़ी ते पई सी अपवित्र हो गई, क्यों? वह निर्लेप रहिंदी, प्यारू नूं लेप नहीं लगदा, साडे मूँह ते वी पै जावे कोई फर्क नहीं पैंदा। उही जिहड़ी किरण जिहड़ी पहलां कुछ समय गंदगी ते पै रही सी, इदां कहिंदे परमात्मा सारिआं घटां घटां च हर जगह ते वसदा होया निर्लेप रहिंदा, सब कै मद अलिपतो रहै। गुरु साहब ने पातशाह जी नूं पुछिआ, महाराज होर कोई दसो, थोड़ी होर समझ पै जावे चंगे ढंग दे नाल। धन गुरु ग्रंथ साहिब महाराज सच्चे पातशाह कहिंदे जैसे जल मैं कमल निरालम, जिद्दां छपड़ां दे विच गारे दे विच कमल दा फुल उग पैंदा, हुंदा उह गारे दे विच आ पर फिर भी उह गारे तो निरलेप रहिंदा ते सानू बड़ा चंगा लगदा। गारा नहीं चंगा लगदा पर गारे विच उगिया होया फुल सानू सारिआं नूं चंगा लगदा। ते कमल दे फुल दे नाल पातशाह जी ने बड़ियां प्यारियो जिहड़ियां महाराज सच्चे पातशाह ने विचारां जोड़ियां, जिवें आउंदा ना भट्ट साहिबाना ने भी बख्शी कीती कमल नैन मधुर बैन, कि परमात्मा तेरे जिहड़े नैन ने कमल नैन ने, जिवें चरण कमल का आसरा, चित चरण कमल संग जोड़ी है, उत्थे भी कमल दी गल कीती गई। प्यारो ये कमल का फुल बड़ा पवित्र मन्या गया, उगया कित्थे गारे दे विच पर फिर भी पूजिया गया, इहदी तशबीह बड़े महान उच्चिया थावां दे नाल दित्ती गई, बड़ा इहनूं उच्चिया थावां ते जोड़िया गया। पता क्यों? क्योंकि उह निरलेप रहा गंदगी तों बचिया रहा। ते गुरु साहब सच्चे पातशाह जी ने रहमत कीती, महाराज होर कुछ दसो, ये समझ लग गई दो विचारां तुसीं दसियां ने कि रब जिहड़ा निरलेप किवें रहिंदा है सारिआं दे विच वसदिआं होइआं।
कमल का फुल किवें निरलेप रहिंदा होर कोई दसो। पातशाह कहिंदे जैसे जल मैं कमल निरालम मुरगाई नसाणे। मुरगाबी जिहड़ी मुरगाई मारे कहिंदे पाणी दे विच ना तैरदी है। एक दिन एक सिंह बोलदा पिया सी कहिंदा मैं अज एक अनोखा पंछी वेख्या दरबार साहब दे विच। दरबार साहब दे सरोवर च एकदम वो जर उपर सरोवर दे तैरदा पिया सी ते विच डुब गया। मैनू लगा खरे गया हुण पंछी है ना गया हुण, पर कहिंदे थोड़ा जिहा दूर वेख्या ते वह चुब्बी मार के विचों बाहर आ गया। मैं क्या भोलिया वो अनोखा पंछी जिहड़ा है मुरगाई है, गुरु जी ने इहदी गल कीती होई है, पातशाह जी ने बाणी विच इहनां दी गल कीती होई है। पातशाह कहिंदे मुरगाई नसाणे, मुरगाबी जिहड़ी आ प्यारिओ वो पाणी दे उपर तैर भी लैंदी है ते पाणी दे विच जिवें डुब्बी टुबकी मारी उहनें ते उत्थों निकलदी नहीं, किन्नी दूर विच पाणी च तरदी जांदी है ते इंज लगेगा हुण नहीं आउणा बाहर उहने, क्योंकि पंछी तैरदे नहीं पाणी विच ना ही विच अंदर जांदे पाणी च, जिद्दां ही उह जाणगे खंभ भिज जाणगे। पर पातशाह कहिंदे इह ऐसा है जदों कितें कोई प्राणी जा के इहनूं ढेम मार देवे ना ते इह प्यारिओ एकदम छाल मार के उड जांदी, इहनूं उह पाणी दा लिपाए माण नहीं हुंदा। ਜਿਵੇਂ ਖੰਭ ਭਿੱਜ ਜਾਣ 'ਤੇ ਉੱਡਿਆ ਨਹੀਂ ਜਾਂਦਾ, ਪਰ ਕਹਿੰਦੇ ਇਹਦੇ 'ਤੇ ਉਹਦਾ ਅਸਰ ਨਹੀਂ ਹੁੰਦਾ, ਪਾਣੀ ਵਿੱਚ ਰਹਿੰਦਿਆਂ ਹੋਇਆ ਉਹਦੇ ਤੋਂ ਨਿਰਲੇਪ ਰਹਿੰਦੀ। ਇੱਦਾਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਗੁਰੂ ਦਾ ਗਿਆਨ ਪ੍ਰਾਪਤ ਕਰਕੇ ਗ੍ਰਸਥ ਵਿੱਚ ਰਹਿ ਕੇ ਆਪਣੇ ਧੀਆਂ ਪੁੱਤਾਂ ਦੇ ਵਿੱਚ ਰਹਿ ਕੇ ਪਰਿਵਾਰ ਦੇ ਵਿੱਚ ਰਹਿ ਕੇ ਨਿਰਲੇਪ ਰਹਿਣਾ, ਤੈਨੂੰ ਇਹ ਚੀਜ਼ਾਂ ਮੋਹ ਨਾ ਮੋਹਿਤ ਨਾ ਕਰ ਲੈਣ ਕਿ ਤੂੰ ਸਿਮਰਨ ਦੇ ਨਾਲੋਂ ਭਜਨ ਦੇ ਨਾਲੋਂ ਬੰਦਗੀ ਨਾਲੋਂ ਟੁੱਟ ਜਾਵੇਂ। ਪਿਆਰੋ ਇੱਕ ਹੋਰ ਵਿਚਾਰ ਜੋ ਦਿਮਾਗ ਦੇ ਵਿੱਚ ਮਨ ਦੇ ਵਿੱਚ ਆ ਰਹੀ ਸੀ ਤੁਹਾਡੇ ਨਾਲ ਸਾਂਝੀ ਕਰਾਂ ਕਿ ਜਦੋਂ ਕਿਤੇ ਸਾਡੇ 'ਤੇ ਕੋਈ ਮੁਸੀਬਤ ਦਾ ਸਮਾਂ ਬਣਦਾ ਅਤੇ ਮਹਾਂਪੁਰਖਾਂ ਦਾ ਕਹਿਣਾ ਕਿ ਇਹ ਨਾ ਆਖਿਆ ਕਰੀਏ ਪਰਮਾਤਮਾ ਇਨਸਾਫ ਕਰ, ਹੁਣ ਤੂੰ ਹੀ ਇਨਸਾਫ ਕਰਨਾ, ਕਿਉਂ? ਕਿਉਂਕਿ ਤੇਰੇ ਘਰ ਸਦਾ ਸਦਾ ਹੈ ਨਿਆਂ। ਵਾਹਿਗੁਰੂ ਜੀ ਤੇਰੇ ਘਰ ਦੇ ਵਿੱਚ ਸਦਾ ਸਦਾ ਨਿਆਂ ਵਰਤਦਾ। ਪਿਆਰੋ ਇੱਥੇ ਕੋਈ ਕਤਲ ਕਰ ਦੇਵੇ ਕਿਸੇ ਨੂੰ, ਕੋਈ ਗੋਲੀ ਮਾਰ ਕੇ ਖਤਮ ਕਰ ਦਿੰਦਾ, ਗੱਲ ਵੱਢ ਕੇ ਖਤਮ ਕਰ ਦਿੰਦਾ, ਹੋ ਸਕਦਾ ਉਹਨੂੰ ਪਿਆਰਿਓ ਜੇਲ੍ਹ ਹੋ ਜਾਵੇ ਅਤੇ ਪੈਸੇ ਦੇ ਕੇ ਛੁੱਟ ਜਾਵੇ ਉੱਥੋਂ। ਪਰ ਜਿਹੜੀ ਪਰਮਾਤਮਾ ਦੀ ਜੇਲ੍ਹ ਆ, ਪਰਮਾਤਮਾ ਨੇ ਜਦੋਂ ਸਜ਼ਾ ਦੇਣੀ ਆ ਉੱਥੋਂ ਪਿਆਰਿਓ ਕੋਈ ਨਹੀਂ ਨਸ ਭੱਜ ਸਕਦਾ। ਪਾਤਸ਼ਾਹ ਜੀ ਨੇ ਤਾਂ ਹੀ ਕਿਰਪਾ ਕੀਤੀ ਆ, ਹਰ ਦੀਬਾਣੋਂ ਕੋਈ ਕਿੱਥੇ ਜਾਇਆ, ਜਿਹਦਾ ਜਦੋਂ ਉਹਦਾ ਦੀਬਾਣ ਲੱਗਣਾ, ਜਦੋਂ ਉਹਦੀ ਕਚਹਿਰੀ ਸੱਜਣੀ ਆ, ਉੱਥੇ ਮਹਾਰਾਜ ਕਹਿੰਦੇ ਤੇਰਾ ਨਿਆਂ ਜਿਹੜਾ ਹੈ ਪੱਕਾ ਹੋਣਾ ਏ। ਜਿਵੇਂ ਪਿਆਰਿਓ ਹੁਣ ਰਿਕੋਰਡਿੰਗਾਂ ਹੋ ਜਾਂਦੀਆਂ ਨੇ, ਅੱਜ ਕੱਲ੍ਹ ਕੋਈ ਆਪਾਂ ਗੱਲ ਬੋਲੀਏ ਤਾਂ ਰਿਕੋਰਡ ਹੋ ਜਾਵੇ ਨਾ, ਉਦੋਂ ਲਾਈਵ ਰਿਕੋਰਡ ਹੋ ਜਾਵੇ ਅਤੇ ਆਪਾਂ ਮੁੱਕਰ ਨਹੀਂ ਸਕਦੇ ਉੱਥੋਂ। ਇੱਦਾਂ ਹੀ ਕਹਿੰਦੇ ਪਰਮਾਤਮਾ ਦੇ ਕੈਮਰੇ ਦੇ ਵਿੱਚ ਸਾਡੇ ਸਾਰੇ ਕਰਮ ਜਿਹੜੇ ਨੇ ਰਿਕੋਰਡ ਹੋ ਜਾਂਦੇ ਨੇ। ਇਸ ਕਰਕੇ ਕਦੇ ਵੀ ਪਿਆਰਿਓ ਆਪਾਂ ਉਹਦੀ ਕਚਹਿਰੀ ਵਿੱਚ ਮੁੱਕਰ ਨਹੀਂ ਸਕਦੇ। ਅਤੇ ਪਿਆਰਿਓ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਉਹਦੇ ਘਰ ਵਿੱਚ ਸਦਾ ਸਦਾ ਨਿਆਂ ਹੈ। ਅਤੇ ਇਹ ਨਹੀਂ ਕਹਿਣਾ ਵਾਹਿਗੁਰੂ ਜੀ ਨਿਆਂ ਕਰੋ, ਤੁਸੀਂ ਕਰਨਾ ਨਿਆਂ। ਉਦਾਹਰਣ ਦੇ ਵਜੋਂ ਪਿਆਰਿਓ ਇੱਕ ਫਕੀਰ ਘੁੰਮਦਾ ਘੁੰਮਦਾ ਕਿਸੇ ਰਾਜੇ ਦੇ ਦੇਸ਼ ਦੇ ਵਿੱਚ ਚਲਿਆ ਗਿਆ। ਉੱਥੋਂ ਦੇ ਸਿਪਾਹੀਆਂ ਨੇ ਵੇਖਿਆ ਕਿ ਕੋਈ ਨਵਾਂ ਬੰਦਾ ਸਾਡੇ ਰਾਜੇ ਦੇ ਰਾਜ ਵਿੱਚ ਆ ਗਿਆ। ਉਹਨਾਂ ਗ੍ਰਿਫਤਾਰ ਕਰ ਲਿਆ ਅਤੇ ਰਾਜੇ ਕੋਲ ਲੈ ਗਏ। ਰਾਜੇ ਨੇ ਤੁਹਾਡੇ ਰਾਜ ਵਿੱਚ ਘੁੰਮਦਾ ਫਿਰਦਾ ਸੀ, ਪੁੱਛਿਆ ਗਿਆ ਭਾਈ ਤੂੰ ਕੌਣ ਆ, ਕਿੱਥੋਂ ਆਇਆ? ਕਹਿਣ ਲੱਗਾ ਮੈਂ ਫਕੀਰ, ਅਤੇ ਇੱਥੇ ਕੀ ਕਰਨ ਆਇਆ? ਲੈ ਸਾਰੀ ਫਕੀਰ ਕਹਿੰਦਾ ਸਾਰੀ ਧਰਤੀ ਫਕੀਰਾਂ ਦੀ ਹੈ, ਸਾਧਾਂ ਦੀ ਆ, ਜਿੱਥੇ ਮਰਜ਼ੀ ਜਾ ਸਕਦੇ ਹਾਂ। ਉਹਨੇ ਕਈ ਵਿਚਾਰਾਂ ਪੁੱਛੀਆਂ ਪਰ ਉਹਦੀ ਤਸੱਲੀ ਨਾ ਹੋਈ। ਉਹਨੂੰ ਇੱਦਾਂ ਲੱਗਦਾ ਜਿਵੇਂ ਗੱਲਾਂ ਜਿਹੜੀਆਂ ਨੇ ਉਹਦੇ ਸਵਾਲਾਂ ਦੇ ਨਾਲ ਬੇਲ ਨਹੀਂ ਖਾਂਦੀਆਂ ਇਹਦੀਆਂ। ਰਾਜੇ ਨੇ ਕਿਹਾ ਸੱਚ ਨਹੀਂ ਬੋਲਦਾ, ਲੱਗਦਾ ਕੋਈ ਸੂਹੀਆ, ਇਹਨੂੰ ਫੜੋ ਫਾਂਸੀ 'ਤੇ ਚਾੜ ਦਿਓ। ਇੰਨੀ ਗੱਲ ਕਹਿਣ ਦੀ ਦੇਰ ਸੀ, ਫਕੀਰ ਕਹਿੰਦਾ ਪਰਮਾਤਮਾ ਵਾਹਿਗੁਰੂ ਜੀ ਤੇਰੀ ਬੰਦਗੀ ਕਰਦਾ, ਤੇਰੀ ਭਗਤੀ ਕਰਦਾ ਵਾਂ, ਅੱਜ ਮੈਨੂੰ ਸਜ਼ਾ ਮਿਲਣ ਲੱਗੀ ਹੈ ਅਤੇ ਮੇਰੀ ਬੇਨਤੀ ਹੈ ਤੇਰੇ ਚਰਨਾਂ ਦੇ ਵਿੱਚ ਨਿਆਂ ਕਰ, ਤੇਰੇ ਘਰ ਸਦਾ ਸਦਾ ਨਿਆਂ ਹੈ ਅਤੇ ਨਿਆਂ ਕਰ ਦੇ। ਅਤੇ ਅੱਗੋਂ ਪਰਮਾਤਮਾ ਦਾ ਫੁਰਮਾਨ ਜੋ ਹੋਇਆ, ਜੋ ਪਰਮਾਤਮਾ ਨੇ ਕੀਤਾ ਪਿਆਰਿਓ,
ਕਹਿੰਦੇ ਇਹਨੇ ਤਾਂ ਬੇਨਤੀ ਕਰ ਲਈ ਪਰ ਇਹਨੂੰ ਫਾਂਸੀ ਲਾ ਕੇ ਖਤਮ ਕਰ ਦਿੱਤਾ, ਮਾਰ ਦਿੱਤਾ ਗਿਆ। ਜਦੋਂ ਰੱਬ ਦੀ ਕਚਹਿਰੀ ਵਿੱਚ ਪਹੁੰਚਿਆ ਉੱਥੇ ਆਖਿਆ ਵਾਹਿਗੁਰੂ ਤੇਰਾ ਇੰਨਾ ਭਜਨ ਕੀਤਾ ਪਰ ਤੂੰ ਇੰਨੀ ਬੇਨਤੀ ਨਹੀਂ ਸੁਣੀ ਕਿ ਨਿਆਂ ਕਰਨ ਵਾਸਤੇ ਆਖਿਆ ਸੀ। ਰੱਬ ਕਹਿਣ ਲੱਗਾ ਚੰਗਾ ਹੁੰਦਾ ਤੂੰ ਇੱਦਾਂ ਨਾ ਕਹਿੰਦਾ, ਨਿਆਂ ਕਰਨ ਵਾਸਤੇ ਨਾ ਕਹਿੰਦਾ ਤਾਂ ਹੋ ਸਕਦਾ ਸੀ ਤੂੰ ਬਖਸ਼ਿਆ ਜਾਂਦਾ, ਉਦੋਂ ਹੋ ਸਕਦਾ ਸੀ ਤੂੰ ਬਖਸ਼ਿਆ ਜਾਂਦਾ। ਮੈਨੂੰ ਸਮਝ ਨਹੀਂ ਆਈ ਕੀ ਗੱਲ ਹੈ। ਰੱਬ ਜੀ ਪਰਮਾਤਮਾ ਨੇ ਆਖਿਆ ਕਹਿਣ ਲੱਗੇ ਜੇਕਰ ਤੂੰ ਇਹ ਕਹਿ ਦਿੰਦਾ ਨਾ, ਨਿਆਂ ਦੀ ਜਗ੍ਹਾ ਕਹਿ ਦਿੰਦਾ ਵਾਹਿਗੁਰੂ ਮੈਨੂੰ ਮਾਫ਼ ਕਰ, ਉੱਥੇ ਸ਼ਾਇਦ ਤੂੰ ਬਖਸ਼ਿਆ ਜਾਂਦਾ। ਕਹਿਣ ਲੱਗੇ ਤੂੰ ਪਿਛਲੇ ਇਸ ਜਨਮ ਵਿੱਚ ਤੂੰ ਭਗਤੀ ਕੀਤੀ, ਬੰਦਗੀ ਕੀਤੀ, ਬੜਾ ਚੰਗਾ ਜਨਮ ਸੀ ਤੇਰਾ ਜੀਵਨ ਸੀ, ਜਿਹਦੇ ਕਰਕੇ ਤੂੰ ਫਾਂਸੀ ਕੀ ਕਈ ਫਾਂਸੀਆਂ ਮੁਸੀਬਤਾਂ ਤੋਂ ਬਚ ਸਕਦਾ ਸੈਂ, ਪਰ ਉੱਥੇ ਤੈਨੂੰ ਜਿਹੜੀ ਫਾਂਸੀ ਲੱਗੀ ਹੈ ਤੂੰ ਨਿਆਂ ਮੰਗਿਆ ਤਾਂ ਲੱਗੀ। ਕਿਹੜਾ ਨਿਆਂ ਮੰਗਿਆ ਰੱਬ ਜੀ, ਇਹ ਕਿਹੜਾ ਨਿਆਂ ਹੋਇਆ? ਕਹਿਣ ਲੱਗੇ ਤੂੰ ਪਿਛਲੇ ਜਨਮ ਦੇ ਵਿੱਚ ਛੋਟੀ ਜਿਹੀ ਤਿਤਲੀ ਫੜੀ ਅਤੇ ਤੈਨੂੰ ਲੱਗਾ ਇਹ ਤਿਤਲੀ ਦੀਆਂ ਅੱਖਾਂ ਸੱਚੀਆਂ ਨੇ ਜਾਂ ਕਿਵੇਂ ਹੈ, ਜਾਂ ਇੱਦਾਂ ਹੀ ਲੱਗੀਆਂ ਹੋਈਆਂ ਨੇ, ਛੋਟਾ ਜਿਹਾ ਤਿੱਖਾ ਜਿਹਾ ਸੂਆ ਫੜ ਕੇ ਤੂੰ ਤਿਤਲੀ ਦੀਆਂ ਅੱਖਾਂ ਵਿੱਚ ਮਾਰਿਆ, ਉਸ ਤਿਤਲੀ ਨੂੰ ਤੂੰ ਤਕਲੀਫ਼ ਦਿੱਤੀ, ਉਸ ਜੀਵ ਨੂੰ, ਉਸ ਕੋਮਲ ਜਿਹੇ ਜੀਵ ਨੂੰ ਤੂੰ ਤਕਲੀਫ਼ ਦਿੱਤੀ ਜਿਹਦੀ ਵਜ੍ਹਾ ਨਾਲ ਤੂੰ ਆਖਿਆ ਸੀ ਨਿਆਂ ਕਰ, ਤੇਰੀ ਉਹ ਸਜ਼ਾ ਮਾਫ਼ ਹੋ ਚੁੱਕੀ ਸੀ ਤਕਰੀਬਨ, ਪਰ ਜਦੋਂ ਤੂੰ ਨਿਆਂ ਮੰਗਿਆ ਤਾਂ ਰੱਬ ਨੇ ਆਹ ਨਿਆਂ ਕਰ ਦਿੱਤਾ, ਜਿਹੜਾ ਤੂੰ ਕਿਸੇ ਨੂੰ ਸਤਾਇਆ ਸੀ ਉਹਦੀ ਸਜ਼ਾ ਤੈਨੂੰ ਮਿਲ ਗਈ। ਤੂੰ ਕਹਿ ਦਿੰਦਾ ਨਾ ਨਿਆਂ ਦੀ ਜਗ੍ਹਾ ਕਹਿ ਦਿੰਦਾ ਬਾ ਰੱਬ ਜੀ ਮਾਫ਼ ਕਰੋ ਅਸੀਂ ਭੁੱਲਣ ਹਾਰੇ ਹਾਂ, ਤੂੰ ਬਖਸ਼ਣ ਹਾਰਿਆ ਅਤੇ ਬਖਸ਼ ਲੈ, ਇੱਦਾਂ ਕਿਤੇ ਬੇਨਤੀ ਕਰ ਦਿੰਦਾ ਤਾਂ ਹੋ ਸਕਦਾ ਸੀ ਤੇਰੇ ਜਪ ਤਪ ਦੀ ਵਜ੍ਹਾ ਨਾਲ ਤੂੰ ਬਚ ਜਾਂਦਾ। ਕਿਉਂਕਿ ਪਿਆਰੇ ਸਾਨੂੰ ਨਹੀਂ ਪਤਾ ਸੀ ਕਿੱਦਾਂ ਕਿੱਦਾਂ ਦੇ ਕਰਮ ਕਰਦੇ ਆਏ ਆ। ਅਤੇ ਗੁਰੂ ਜੀ ਨੇ ਇੱਥੇ ਇਹ ਗੱਲ ਵੀ ਸਮਝਾਈ ਹੈ ਕਿ ਇਹ ਨਹੀਂ ਕਿ ਤੂੰ ਕੋਈ ਐਸ ਜਨਮ ਵਿੱਚ ਕਰਮ ਕੀਤੇ ਨੇ। ਗੁਰਬਾਣੀ ਵਿੱਚ ਤਾਂ ਸਤਿਗੁਰਾਂ ਨੇ ਇਹ ਕਿਹਾ, ਕਹਿਣ ਲੱਗੇ ਵਾਹਿਗੁਰੂ ਮੈਂ ਤੇਰਾ ਇਸ ਜਨਮ ਦਾ ਸੇਵਕ ਨਹੀਂ, ਪੂਰਵ ਜਨਮ ਹਮ ਤੁਮਰੇ ਸੇਵਕ, ਪਿਛਲੇ ਜਨਮਾਂ ਦੇ ਅਸੀਂ ਤੁਹਾਡੇ ਸੇਵਕ ਹਾਂ, ਸੇਵਾਦਾਰ ਹਾਂ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੇਨੁਕ ਰੰਗਾ, ਕਈ ਜਨਮਾਂ ਤੋਂ ਇੱਦਾਂ ਤੁਰੇ ਆਉਂਦੇ ਪਏ ਹਾਂ। ਅਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਫਿਰ ਉਹੀ ਮੈਲ ਜਿਹੜੀ ਚੜ੍ਹਦੀ ਜਾਂਦੀ ਹੈ, ਜਨਮ ਜਨਮ ਕੇ ਇਸ ਮਨ ਕੋ ਮਲ ਲਾਗੀ, ਕਈ ਜਨਮ ਜਿਹੜੇ ਭੁਗਦੇ ਆਏ ਉਹਨਾਂ ਦੀ ਮੈਲ ਲੱਗੀ ਹੋਈ ਮਨ ਨੂੰ। ਸੋ ਕਹਿਣ ਦਾ ਭਾਵ ਪਿਆਰਿਓ, ਵਾਹਿਗੁਰੂ ਦੇ ਅੱਗੇ ਇਹ ਅਰਦਾਸ ਕਰੀਏ ਕਿ ਸਤਿਗੁਰੂ ਅਸੀਂ ਭੁੱਲਣ ਹਾਰੇ ਹਾਂ, ਅਸੀਂ ਭੁੱਲਣ ਹਾਰੇ ਹਾਂ ਅਤੇ ਤੂੰ ਬਖਸ਼ਣ ਹਾਰਾਂ ਏ, ਕਿਰਪਾ ਕਰਕੇ ਸਾਨੂੰ ਬਖਸ਼ਦਾ ਰਵੀਂ। ਅਤੇ ਜੇ ਤੂੰ ਲੇਖਾ ਕਰਨ ਲੱਗ ਪਿਆ, ਨਿਆਂ ਦੇ ਵਿੱਚ ਆ ਗਿਆ ਕਿ ਨਿਆਂ ਕਰਨਾ, ਅਤੇ ਹੇ ਪਰਮਾਤਮਾ ਪ੍ਰਭੂ ਜੀ ਫਿਰ ਅਸੀਂ ਬਖਸ਼ੇ ਨਹੀਂ ਜਾਵਾਂਗੇ। ਕਹਿਣ ਦਾ ਭਾਵ ਇਹ ਅਰਦਾਸ ਕਰੀਏ ਵਾਹਿਗੁਰੂ ਤੂੰ ਬਖਸ਼ ਲੈ, ਤੂੰ ਗੁਨਾਹ ਬਖਸ਼ ਦੇਣਾ। ਲੇਖੈ ਕਤੈ ਨ ਛੁੱਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਇਹ ਬੇਨਤੀ ਕਰੀਏ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ, ਇਹ ਅੱਜ ਦੇ ਵਿਚਾਰ ਆ ਪਿਆਰੇ ਕਿ ਬਾਬਰੇ ਤੈ ਗਿਆਨ ਵਿਚਾਰ ਨਾ ਪਾਇਆ, ਗਿਆਨ ਦੇ ਵਿਚਾਰ ਸਤਿਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਪ੍ਰਾਪਤ ਕਰੀਏ, ਜਿਹਨੂੰ ਆਪਣੇ ਜੀਵਨ ਵਿੱਚ ਲਿਆਈਏ ਅਤੇ ਜੀਵਨ ਜਿਹੜਾ ਸੁਖਦ ਬਣ ਜਾਵੇ, ਭੁੱਲਾ ਚੁੱਕਾ ਦਿਖੇ ਮਾਂ। ਵਾਹਿਗੁਰੂ ਜੀ ਕਾ ਖਾਲਸਾ,